ਅੱਜ ਆਪਣੇ ਕੋਲ ਨਾ ਸਨਸੂਈ ਦਾ ਟੀਵੀ ਆ। ਇਹ ਡੈਡ ਹਾਲਤ 'ਚ ਆ। ਦੇਨੇ ਇਹਦੇ 'ਚ ਕਰਦੇ ਆ ਕਲੀਅਰ ਫਾਲਟ ਦਾ ਕੀ ਫਾਲਟ ਹੈ, ਕੀ ਨੁਕਸ ਆ। ਲਓ ਜੀ, ਬਿਲकुल ओके आ। टीवी ऑन हो गया। ਅੱਜ ਆਪਣੇ ਕੋਲ ਨਾ ਸਨਸੂਈ ਦਾ ਟੀਵੀ ਆ। ਇਹ ਡੈਡ ਹਾਲਤ 'ਚ ਆ। ਦੇਨੇ ਇਹਦੇ 'ਚ ਕਰਦੇ ਆ ਕਲੀਅਰ ਫਾਲਟ ਦਾ ਕੀ ਫਾਲਟ ਹੈ, ਕੀ ਨੁਕਸ ਆ। ਦੇਖਦੇ ਰਹੋ ਵੀਡੀਓ। ਇਹ ਕਿਸੇ ਕੋਲੋਂ ਮੁੜ ਕੇ ਆਇਆ ਵਾ ਟੀਵੀ, ਰਿਪੇਅਰ ਨਹੀਂ ਹੋਇਆ। ਕਿਸੇ ਮਕੈਨਿਕ ਕੋਲੋਂ ਵਾਪਸੀ ਤੇ ਆਇਆ ਵਾ। ਇਹ CRT ਹੈ ਜੀ। ਆ ਦਿਓ ਕੋਇਲ ਤੇ ਫਿਲਾਮੈਂਟ ਜਗਦੇ ਆ ਬੇਸ ਹੈ ਇਹਦੀ। ਆ ਕਿੱਟ ਦਾ ਹਾਲ ਹੈ ਇਹਦਾ, ਬਹੁਤ ਮੰਦੀ ਹਾਲਤ 'ਚ ਆ। ਦੇਖਦੇ ਆ ਚੱਲਣਯੋਗ ਹੈ ਜਾਂ ਨਹੀਂ। ਹੁਣ ਕਾਫੀ ਮਕੈਨਿਕ ਤੋਂ ਮੁੜਿਆ ਹੋਇਆ ਹੈ। ਬਹੁਤ ਕੁਝ ਬਦਲ ਕੇ ਚੇਂਜ ਕਰਕੇ ਦੇਖਿਆ ਇਹਦਾ। ਕੋਈ ਐਸੀ ਚੀਜ਼ नहीं जी ना रिपेयर करी हो इन्हों की। लगता नहीं भी ये ओके हो जाऊगा, पर फिर भी ट्राई करते हैं। पहला डैड हालत च सप्लाई देने की बनती है कि नहीं बनती। एक वीयू शाट आ, देखते हैं बदल के। रिंगा रिंगा रंग वैसे एक ही होंगे दो तीन ही पाए हुए। नवा पाता ही ਆਪਾਂ ਇੱਕ ਇੱਥੋਂ ਨਾ ਇਹਨੂੰ ਇਸ ਥਾਂ ਡਰਾਈਵ ਆਉਂਦੀ ਹੁੰਦੀ ਆ, ਇਧਰੋਂ ਬਣ ਕੇ ਜਾਂਦੀ ਹੁੰਦੀ ਆ। ਉਹ ਡਰਾਈਵ ਨਹੀਂ ਬਣਦੀ ਸੀ, ਆਪਣੀ ਸੈਟ ਖਰਾਬ ਸੀਗਾ। ਇਹ ਵੀ ਚੇਂਜ ਕਰਤਾ। ਹੁਣ ਦਿਨੇ ਚਲਾ ਕੇ ਨੂੰ ਕੀ ਬਣਦਾ ਕੀ ਹੈਗਾ ਕਰਤੀ।
ਲਓ ਜੀ ਬਣ ਗਈ ਸਪਲਾਈ ਇਹਦੀ। ਆ ਦੇਖੋ ਜਦ ਪਹਿਲਾਂ ਇੰਡੀਕੇਟਰ ਹੁਣ ਇਹਦੀ EIT ਨਹੀਂ ਬਣਦੀ, ਉਹ ਦੇਖਦੇ ਹਾਂ ਸ਼ਾਇਦ SIC ਦਾ ਫਾਲਟ ਹੋਊਗਾ, ਬਾਕੀ ਚੈੱਕ ਕਰੇ ਤਾਂ ਪਤਾ ਲੱਗੂਗਾ। ਦੇਖੋ ਨਾ ਫਿਲਾਮੈਂਟ ਜਗਦਾ ਨਾ EIT ਬਣਦੀ ਹੈ, ਕੁਛ ਨਹੀਂ ਗਾ ਮੂਹਰੇ ਵੀ ਕੁਛ ਸ਼ੋ ਕਰ ਰਿਹਾ, ਇਕੱਲਾ ਇੰਡੀਕੇਟਰ ਜਗ ਰਿਹਾ। ਇਕੱਲਾ ਇੰਡੀਕੇਟਰ ਜਗਦਾ। IC ਆਪਾਂ ਚੇਂਜ ਕਰ ਚੁੱਕੇ ਹਾਂ, ਦੇਖਦੇ ਹਾਂ ਵੀ ਸੀ ਤਾਂ ਇਹ ਇੱਕ ਪੈਨੀ ਸ਼ਾਰਟ ਦੀ EIT ਨੂੰ ਡਰਾਈਵ ਨਹੀਂ ਜਾਂਦੀ ਸੀਗੀ ਇਸ ਮੌਸਪੋਰਟ ਨੂੰ, ਤਾਂ ਹੀ EIT ਬਣਦੀ ਨਹੀਂ ਸੀਗੀ। ਹੁਣ ਦਿਨੇ ਚਲਾ ਕੇ ਬਣ ਗਈ EIT। ਕੰਪਿਊਟਰ ਜਾਗ ਪਿਆ, ਔਰ ਮੂਰੇ ਵੀ ਚੱਲ ਪਿਆ। ਹੁਣ ਪੈਚ ਆ ਉਹ ਦੇਖਦੇ ਹਾਂ ਕੀ ਆ। ਡੀਫੋਕਸ ਹੈ ਨਾ, ਬਸ ਹੋ ਜੂਗਾ ਸੈਟ। ਲਓ ਜੀ ਬਿਲਕੁਲ ਓਕੇ ਆ, TV ਆਨ ਹੋ ਗਿਆ। ਇੱਕ ਤਾਂ ਇਹਦਾ BU ਖਰਾਬ ਸੀਗਾ, ਇੱਕ ਉਹ IC ਖਰਾਬ ਸੀਗਾ। ਹੁਣ ਇਹਨੂੰ ਫਿੱਟ ਕਰਦੇ ਹਾਂ। ਨਾਲ ਜਾ ਕਿਧਰ ਗਿਆ। ਲਓ ਜੀ ਕਰੋ ਚੈੱਕ, ਆਪਣੇ ਨੂੰ ਕੀਤਾ ਕੰਮ ਓਕੇ ਆ। ਲਓ ਯਾਰ ਕੱਟ ਲੱਗੀ ਨਾਲ, ਠੀਕ ਹੈ ਜੀ। ਇਹ ਚਾਹ ਪੈਚ ਪਏ ਵੀ ਆ, ਇਹ ਤਾਂ ਚੰਬਕ ਨਾਲ ਨਿਕਲ ਜਾਣਗੇ।